ओ बिल्ला पुत्र पुत्र बिल्लो जी अब्बू। हाँ जी अब्बू। पुत्र सवेर का तेरा भरा गया सरगी वाले का, वो तो जमीन जमीन आलू फेर रहा है, लस्सी पानी ओनू पहुंचाना सी। गर्मी मेरी धी कि पैंदी पई। अच्छा अब्बू जी जानी है। जा ओदा पता करन वाले, गर्मी बड़ी पै रही है, लस्सी पानी दे आ जाके। ठीक है अब्बू जानी है। छेती नाल जा मेरी धी। ठीक है। गल सुन मेरी, मैं जदों का तैन वेख्या है ना, तो यकीन कर मेरे ते मेरा काबू नहीं रहिंदा। मेरा दिल करदा बिलो तू ते मैं बैठ के गल्लां करिए। माजू तैन मैं कहनी इस काम तो बाज आ जा, ठीक है ना, मेरा राह ना रोकिया कर। देख बिलो तू मैन बड़ी चंगी लगनी, ते मैं ना यही चाहना कि तू मेरी हो जा हमेशा लई, ते मैं तेरा पीछा नहीं छड़ना जिन्ने तक तू मेरी नहीं होना। मेरी गल दी तेन आपे ही समझ आ जाएगी जिदन मेरे भरावान पता लग गया, ठीक है ना। और बिलो तेरे भरा की बिगाड़ लैणगे मेरा, और तू है इस दादी, तू मेरी ही है। अस्सलाम वालेकुम लाला। वालेकुम सलाम बिलो पुत्र। और जदों भी आवे करे ना, माशरा बड़ा खराब ही, अपने सिर ते दुपट्टा लैके आया कर, वो गैरत वाले दिन भैनां जी कदे नंगे सिर नहीं होंदियां। ठीक है लाला, मैं नब्बे ने लस्सी दे के भेजा, तुसी लस्सी पीवो। ओ जींदी रह बिलो। ओ पुत्र अज ते गर्मी भी बड़ी जोरां दी। हां जी, लिया दो घुट बैठ के दोनों भैन भरा पीने। नहीं लाला तुसी पीवो, मैं पी के आई हां। आ जा फिर पुत्र, लिया फटाफट गिलास च पा। गिलास होर दे पुत्र। हेलो लाला। जिंदर ठंड पै गई पुत्र। मैनू दस तू परेशान क्यों है, दसी प्यान लग्या तेरे चेहरे ते, खुशी दा नहीं सी। लाला कोई ऐसी गल नहीं, कोई परेशानी नहीं। तो फिर भी मैनू दस पुत्र, कोई रस्ते जी कोई प्रॉब्लम है कोई? मैनू कोई लाला कोई मसला नहीं है। तो ला फिर पुत्र ध्यान रख कर जाई। अच्छा लाला मैं चलनी हां। अबे नु कह दी बस, काम खेतां दा नबेड़ के मैं आ जांगा। ठीक है लाला। जमीना तेरिया बाग तेरे ते फिर तू ए सारा कुछ ते तेरा जीवन जोगी है। जिथे मर्जी सैर कर, मेनू अज तेरा कोई चेहरा चंगा नहीं लगता। कोई परेशानी है ते दस अपने सवीर नू। ऐसी कोई गल नहीं लाला। बंदा तो नहीं, मेनू सही लग रहा। कौन है? आने ना शाना अगे ही मेरे एक तो फरार हो गया, लेकिन कोई गल नहीं। तो भाइया नहीं तू दस है? नहीं दसिया, मसले मसायल पैदा होंगे। बिलो दस दिए ना सी। बिलो गल सुन मेरी, तू एक दफा हाँ कर दे कि तू मेरी है, तेरे लिए मैं उस्मान दे ताड़े भी लिया के तेरे पैरों च बिछा देंगा। ओ भाई साडा राह ना रोक, छड़ दे मेहरबानी तेरी। देखो जी ਤੁਹਾਡੀ ਭੈਣ ਮੈਨੂੰ ਬੜੀ ਪਸੰਦ ਹੈ। ਅੱਗੇ ਵੀ ਤੈਨੂੰ ਮਨਾ ਕੀਤਾ ਸੀ, ਠੀਕ ਹੈ ਨਾ, ਦੁਬਾਰਾ ਫਿਰ ਤੈਨੂੰ ਮਨਾ ਕਰ ਰਹੀ ਹਾਂ।
बिलो मैं की करा, मैं दिल दे तू मजबूर हां, मैं रात नु सो नहीं सकदा, ना कुछ खा सकना ना पी सकना, मैं की करा बिलो मैं तू दस। अच्छा सामने बिलो मैं कहना मेरी गल सुन के जा बिलो, तैनू मेरी एक दिन गल सुननी पैनी बिलो। अल्लाह खैर ही करे, चोरी साहब ना काम है गा। चोरी साहब, चोरी जीवा साहब। हाँ जी, हाँ जी। अस्सलाम वालेकुम। वालेकुम सलाम। वालेकुम सलाम। की हाल जी? दुआवां दुआवां। तबीयत, कार बार, बच्चे सब ठीक ठाक है? शुक्र शुक्र है अल्लाह पाक दे। अच्छा मैं तुहाडे वल काम आया सी। हुकम करो। मैनूं उम्मीद है तुसीं मायूस नहीं भेजोगे। दसो तो सही ना। ते काम करना है तुसीं? ਹੁਣ ਅੱਗੇ ਗੱਲ ਕਰੋਗੇ ਤੇ ਫੇਰ ਹੀ ਪਤਾ ਚੱਲੇਗਾ ਨਾ ਵੀ ਕੀ ਕੰਮ ਆਏ ਜੇ, ਕੀ ਮਤਲਬ ਹੈ ਤੁਹਾਨੂੰ। ਮੈਂ ਆਪਣੇ ਬੇਟੇ ਵਾਸਤੇ ਰਿਸ਼ਤਾ ਲੈਣ ਆਇਆ, ਤੁਹਾਡੀ ਬੇਟੀ ਦਾ। ਗੱਲ ਇਹ ਵੀ ਹੁਣ ਤੇਰੀ ਮੇਰੀ ਕੋਈ ਜਾਣ ਪਛਾਣ ਕੋਈ ਨਹੀਂ, ਤੇਰੀ ਮੇਰੀ ਕੋਈ ਰਿਸ਼ਤੇਦਾਰੀ ਕੋਈ ਨਹੀਂ, ਮੈਂ ਤੈਨੂੰ ਐਵੇਂ ਰਿਸ਼ਤਾ ਦੇ ਦਿਆਂ। ਜਿੱਥੇ ਨਸੀਬ ਲਿਖੇ ਹੋਣ ਨਾ ਉੱਥੇ ਰਿਸ਼ਤੇ ਹੋ ਜਾਂਦੇ ਹੁੰਦੇ ਨੇ ਇੰਜੀ। ਅੱਛਾ ਗੱਲ ਇਹ ਵੀ ਮੈਨੂੰ ਕੋਈ ਆਪਣਾ ਤਾਰਫ ਤੇ ਕਰਾ ਨਾ ਵੀ ਤੇਰਾ ਤਾਰਫ ਕੀ। ਮੈਂ ਤੇਰੇ ਨਾਲ ਦੇ ਪਿੰਡ ਚੋਂ ਆਇਆ। ਮੈਨੂੰ ਕੋਈ ਆਪਣਾ ਤਾਰਫ ਤੇ ਕਰਾ ਨਾ ਵੀ ਤੇਰਾ ਤਾਰਫ ਕੀ ਏ। ਚੋਰੀ ਜੀਵਾ ਸਾਹਿਬ, ਮੈਂ ਚੋਰੀ ਸਿਕੰਦਰ ਦਾ ਬੇਟਾ ਵਾਂ। ਅੱਛਾ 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 ਅੱਛਾ, ਸਿਕੰਦਰ ਸਾਹਿਬ। ਹਾਂਜੀ ਠੀਕ ਹੋ ਗਿਆ। ਤੁਹਾਡੀ ਬੇਟੀ ਨੀਲਮ ਦਾ ਮੈਂ ਰਿਸ਼ਤਾ ਲੈਣ ਆਇਆ। ਅੱਛਾ ਗੱਲ ਇਹ ਵੀ ਮੇਰੇ ਪੁੱਤਰ ਇਕੱਠੇ ਹੋਣਗੇ। ਅੱਛਾ ਮੈਂ ਆਪਣੇ ਪੁੱਤਰਾਂ ਨਾਲ ਸਲਾਹ ਕਰਾਂਗਾ। ਠੀਕ ਹੋ ਗਿਆ। ਉਸ ਤੋਂ ਬਾਅਦ ਪੁੱਤਰ ਅਸੀਂ ਤੁਹਾਨੂੰ ਦੱਸਾਂਗੇ। ਤੂੰ ਮੇਰਾ ਭਤੀਜਾ ਹੈ, ਸਿਕੰਦਰ ਸਾਹਿਬ ਮੇਰੇ ਭਰਾ ਨੇ। ਓਕੇ ਸੁਣੇ ਨਾ, ਤੇ ਮੈਂ ਤੁਹਾਨੂੰ ਫੇਰ ਦੱਸਾਂਗਾ ਇਸ ਬਾਰੇ। ਨਹੀਂ ਨਹੀਂ, ਸਾਨੂੰ ਟਾਈਮ ਦੱਸ ਦਿਓ, ਅਸੀਂ ਬਾਅਦ ਚ ਫੇਰ ਆ ਜਾਵਾਂਗੇ। ਬੇਟਾ ਤੁਸੀਂ ਕਿਉਂ ਆਓਗੇ, ਤੁਹਾਡੇ ਕੋਲ ਸੁਨੇਹਾ ਪਹੁੰਚ ਜਾਏਗਾ ਵੀ ਅਸੀਂ ਤੁਹਾਡਾ ਰਿਸ਼ਤਾ ਕਬੂਲ ਕੀਤਾ ਹੈ ਜਾਂ ਨਹੀਂ। ਠੀਕ ਹੈ ਜੀ, ਮੈਂ ਤੁਹਾਡਾ ਬਹੁਤ ਬਹੁਤ ਮਸ਼ਕੂਰ ਹੈਗਾ। ਠੀਕ ਹੋ ਗਿਆ, ਤੁਸੀਂ ਮੇਰੀ ਇੱਜ਼ਤ ਰੱਖੀ ਹੈ। ਠੀਕ ਹੋ ਗਿਆ, ਅੱਲਾ ਤੁਹਾਡਾ ਭਲਾ ਕਰੇ। ਓਕੇ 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 ਓਕੇ। ਵਲਡ ਬੱਟਾ ਉੜ ਗਿਆ ਮੇਰਾ ਹਵਾ ਕੇ ਚੌਕੇ ਸੇ, ਮੁਝ ਕੋ ਪਿਆ ਨੇ ਦੇਖ ਲਿਆ ਹੈ ਮੈਂ ਧੋਖੇ ਮੈਂ। ਓ ਬਿੱਲੋ। ਹਾਂਜੀ। ਓਏ ਅੱਜ ਬੜੇ ਗਾਣੇ ਗਾਉਣੇ ਗਾ ਰਹੀ, ਬੜੀ ਖੁਸ਼ ਲੱਗ ਰਹੀ ਹੈ, ਕੀ ਗੱਲ ਏ? ਅੱਜ ਬਾਤ ਭਾਈ ਆਵਾਰਾ ਸਾਡੇ ਪਿੰਡ ਪੈ ਗਈ। ਓਏ ਮੈਂ ਆਵਾਰਾ ਨਹੀਂ ਕੁੜੀਏ, ਤੈਨੂੰ ਨਹੀਂ ਪਤਾ। ਭਾਈ ਤੂੰ ਆਵਾਰਾ ਵੀ ਹਰ ਵਾਰੀ ਸਾਡਾ ਰਸਤਾ ਰੋਕ ਲੈਣਾ, ਅਸੀਂ ਆਪਣੀ ਮੌਜ ਮਸਤੀ ਜਾ ਰਹੀਆਂ ਹੁੰਦੀਆਂ, ਤੂੰ ਸਾਡਾ ਰਸਤਾ ਰੋਕ ਲੈਣਾ। ਏ ਬਿੱਲੋ ਤੂੰ ਪੁੱਛ ਲੈ, ਮੈਂ ਆਵਾਰਾ ਕਿਉਂ? ਮੈਨੂੰ ਮੁਹੱਬਤ ਕਰਦੀ, ਮੇਰੇ ਨਾਲ ਪਿਆਰ ਕਰਦੀ? ਬਿੱਲੋ ਤੂੰ ਪੁੱਛ ਲੈ ਤੂੰ। ਮੈਂ ਕਰਦੀ ਵੀ ਇਸ ਨਾਲ ਪਿਆਰ? ਮੈਂ ਕੋਈ ਮੁਹੱਬਤ ਨਹੀਂ ਕਰਦੀ ਮਾਜੂ, ਠੀਕ ਹੈ ਨਾ? ਤੈਨੂੰ ਅੱਗੇ ਵੀ ਕਿਹਾ ਮੈਂ ਚੌਧਰੀ ਦੀ ਬੇਟੀ ਆ, ਤੇ ਮੇਰਾ ਰਸਤਾ ਨਾ ਰੋਕੇ, ਤੀਸਰੀ ਵਾਰੀ ਤੂੰ ਮੇਰਾ ਰਸਤਾ ਰੋਕ ਲਿਆ। ਓ ਬਿੱਲੋ ਗੱਲ ਸੁਣ, ਮੈਂ ਵੀ ਕੋਈ ਆਮ ਬੰਦਾ ਨਹੀਂ ਆ, ਮੈਂ ਵੀ ਇੱਕ ਚੌਧਰੀ ਦਾ ਪੁੱਤਰ ਆ, ਇਤਨੇ ਮੁਰੱਬਿਆਂ ਦਾ ਮਾਲਕ ਆ, ਤੇ ਤੇਰੇ ਨਾਲ ਦਿਲ ਲਾ ਬੈਠਾ, ਤੇ ਇੰਨੀ ਵੱਡੀ ਸਜ਼ਾ ਨਾ ਦੇ ਮੈਨੂੰ। ਤਿੰਨ ਚਾਰ ਵਾਰੀ ਰੋਕਿਆ, ਪਹਿਲੇ ਕਿਉਂ ਨੀ ਦੱਸਿਆ? ਮੈਂ ਲਾਲਾ ਤੁਹਾਨੂੰ ਇਸ ਤਰ੍ਹਾਂ ਦੱਸਿਆ ਜ਼ਰੂਰਤ ਕਿ ਤੁਹਾਡੀ ਦੁਸ਼ਮਣੀ ਵੱਜ ਜਾਏਗੀ, ਉਹ ਸਾਡੀ ਭੈਣ ਦਾ ਰਸਤਾ ਡੱਕੇ, ਉਹਦੀ ਇੱਟ ਨਾਲ ਇੱਟ ਵਜਾ ਦੇਵਾਂਗੇ ਚੌਧਰੀ ਦੇ ਮੁੰਡੇ ਦੀ। ਸਜਾਵਲ ਸਜਾਵਲ, ਮਾਜੂ ਨੂੰ ਬਾਹਰ ਕੱਢ। ਇੰਨਾ ਉੱਚਾ ਬੋਲਣ ਦੀ ਵਜ੍ਹਾ ਪੁੱਛ ਸਕਣਾ ਵਾ? ਓਏ ਆਪਣੇ ਭਰਾ ਨੂੰ ਬਾਹਰ ਕੱਢ। ਉਹਨੇ ਕੀਤਾ ਕੀ ਏ? ਉਹਨੇ ਮੇਰੀ ਭੈਣ ਦਾ ਦੂਸਰੀ ਵਾਰੀ ਰਸਤਾ ਡੱਕਿਆ। ਓਏ ਜਗੀਰ ਸਾਡੀ, ਇਹਨੂੰ ਦੱਸ ਬਾਸ ਹੀ ਜਗੀਰ ਤੇ ਹਾਕਮ ਜਗੀਰ ਸਾਡੀ, ਇਸ ਜਗੀਰ ਤੇ ਹਰ ਚੀਜ਼ ਤੇ ਸਾਡਾ ਹੁਕਮ ਚੱਲਦਾ ਹੈ। ਤੁਸੀਂ ਜਗੀਰਾਂ ਦੇ ਹਾਕਮ, ਓਏ ਕਿਸੇ ਦੀਆਂ ਇੱਜ਼ਤਾਂ ਤੇ ਹਾਕਮ ਨਹੀਂ ਕਿ ਤੁਹਾਡਾ ਪੁੱਤਰ ਸਾਡੀਆਂ ਧੀਆਂ ਦੇ ਰਸਤੇ ਡੱਕੇ। ਓਏ ਗੱਲ ਸੁਣ ਮੇਰੀ, ਇੰਨਾ ਉੱਚਾ ਤਾਂ ਅੱਜ ਤੱਕ ਕੋਈ ਸਾਡਾ ਯਾਰ ਵੀ ਨਹੀਂ ਆ ਕੇ ਬੋਲਿਆ। ਦੁਸ਼ਮਣ ਬਾਹਰ ਸੋਹਣਿਆ, ਇੱਕ ਵਾਰੀ ਮੈਨੂੰ ਮੇਰੇ ਪੁੱਤਰ ਕੋਲੋਂ ਪੁੱਛ ਤੇ ਲੈ। ਓਏ ਵੱਡਿਆ ਚੌਧਰੀਆ ਗੈਰਤਮੰਦਾ, ਅੱਜ ਤੂੰ ਉਲਾਮਾ ਲੈ ਕੇ ਮੇਰੇ ਪਿਓ ਕੋਲ ਆ ਗਿਆ ਹੈ, ਉਹ ਇਤਨਾ ਤੂੰ ਗੈਰਤਮੰਦ ਹੁੰਦਾ ਤਾਂ ਆਪਣੀ ਭੈਣ ਨੂੰ ਰੋਕਦਾ, ਉਹ ਜਿਹੜੀ ਮੈਨੂੰ ਫਸਲਾਂ 'ਚ ਮਿਲਦੀ ਰਹੀ ਹੈ ਛੁਪ ਛੁਪ ਕੇ। ਓਏ ਇਹ ਗੱਲ ਸੱਚ ਏ ਕਿ ਇਹ ਝੂਠ ਮਾਰਦੇ ਨੇ? ਓਏ ਪਾ, ਇਹ ਗੱਲ ਸੱਚ ਏ, ਉਹ ਮੇਰੇ ਨਾਲ ਸੱਚੇ ਦਿਲ ਨਾਲ ਮੁਹੱਬਤ ਕਰਦੀ ਏ, ਤੇ ਇਹ ਗੱਲ ਤੂੰ ਮੈਨੂੰ ਪਹਿਲੇ ਕਿਉਂ ਨਹੀਂ ਦੱਸੀ? ਓਏ
ਇਹ ਗਲਤੀ ਹੈ ਆਪਾਂ ਮੇਰੇ ਤੂੰ ਤੇਰਾ ਕੰਮ ਸੀ ਹੁਣ ਫਿਰ ਤੋਂ ਪਾਣੀ ਨੰਗਿਆ ਤੇ ਫਿਰ ਗੱਲ ਕੀਤੀ ਉਹ ਤੇਰਾ ਕੰਮ ਸੀ ਮੈਨੂੰ ਤੂੰ ਪਹਿਲਾਂ ਦੱਸਦਾ ਆਪਾਂ ਮੈਂ ਮੰਨਣਾ ਮੈਂ ਬੜਾ ਗਲਤ ਕੀਤਾ ਲੇਕਿਨ ਮੇਰੇ ਨਾਲ ਉਹ ਬੜੀ ਸੱਚੀ ਮੁਹੱਬਤ ਕਰਦੀ ਮੈਂ ਵੀ ਕਰਨਾ ਵਾਂ ਹੁਣ ਤੇ ਕੰਮ ਹੀ ਵੱਧ ਗਿਆ ਬੰਦੇ ਕਿਹੜੀ ਗੱਲ ਤੋਂ ਆਏ ਨੇ ਕਿਹੜੀ ਗੱਲ ਤੂੰ ਆਏ ਨੇ ਇਹ ਤੂੰ ਮੇਰੀ ਪੱਗ ਨੂੰ ਸਾਰੀ ਲੀਕ ਲਾ ਦਿੱਤੀ ਹੈ ਓਏ ਅੱਬਾ ਮੈਂ ਸੱਚਾ ਇਸ਼ਕ ਕੀਤਾ ਮੈਂ ਕੋਈ ਗੰਦ ਨਹੀਂ ਖਾਦਾ ਮੈਂ ਇਸ਼ਕ ਕੀਤਾ ਇਸ਼ਕ ਓਏ ਤੇਰੀ ਇਹ ਗੱਲ ਸੁਣਨ ਤੋਂ ਪਹਿਲੇ ਅਸੀਂ ਮਰ ਕਿਉਂ ਨਹੀਂ ਗਏ ਓਏ ਤੂੰ ਸਾਡੇ ਪਿਓ ਦੇ ਨਾਂ ਨੂੰ ਮਿੱਟੀ ਚ ਮਲਾ ਦਿੱਤਾ ਹੈ ਬਾਜੂ ਲਾਲਾ ਮੇਰੇ ਨਾਲ ਲੜਕੀ ਵੀ ਮੁਹੱਬਤ ਕਰਦੀ ਮੈਂ ਵੀ ਕਰਨਾ ਕੋਈ ਜੁਰਮ ਨਹੀਂ ਕੀਤਾ ਮੈਂ ਸ਼ਾਦੀ ਕਰਨਾ ਚਾਹੁੰਦਾ ਵਾਂ ਤੈਨੂੰ ਤੇ ਅੱਬੇ ਨੇ ਸਿਰਫ ਚਪੇੜ ਮਾਰੀ ਏ ਮੇਰਾ ਬਸ ਚੱਲੇ ਤੇ ਮੈਂ ਤੈਨੂੰ ਗੋਲੀ ਮਾਰ ਦਿਆਂ ਨਹੀਂ ਨਹੀਂ ਮੈਂ ਭਰਾਵਾਂ ਦੀ ਆਪ ਵਿੱਚ ਲੜਾਈ ਨਹੀਂ ਵੇਖਣਾ ਚਾਹੁੰਦਾ ਓਏ ਕਾਦਰਿਆ ਤੂੰ ਜਾ ਤੇਰੇ ਪਿਓ ਨੂੰ ਭੇਜੀ ਮੇਰੇ ਵੱਲ ਤੁਹਾਨੂੰ ਇਨਸਾਫ ਮਿਲੇਗਾ ਵਾਹ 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 ਤੁਰ ਜਾ ਜਾ ਆਪਣੇ ਘਰ ਜਾ ਕੇ ਨਾ ਤੇ ਤੂੰ ਆਪਣੇ ਪਿਓ ਨੂੰ ਭੇਜ ਮੇਰੇ ਕੋਲ ਤੁਹਾਨੂੰ ਇਨਸਾਫ ਮਿਲੇਗਾ ਜਾਓ ਤੁਸੀਂ ਜਾ ਆਪਣੇ ਘਰ ਕੰਮ ਕਰੋ ਵਾਹ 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 ਅੱਬਾ ਹੋਵੇ ਤੇ ਤੇਰੇ ਜੇ ਹੋਵੇ ਤੂੰ ਵੀਰ ਨਹੀਂ ਤੂੰ ਦੁਸ਼ਮਣ ਹੈ ਮੇਰਾ ਦੁਸ਼ਮਣ ਆਪਣਾ ਨਹੀਂ ਚਲੋ ਅੱਬਾ ਅਸੀਂ ਬਿੱਲੋ ਦੇ ਬਾਰੇ ਬੜਾ ਕੁਝ ਸੋਚ ਕੇ ਸੁਣ ਕੇ ਆਏ ਉਹਨਾਂ ਚੌਧਰੀਆਂ ਨੇ ਸਾਡੀ ਪੱਗ ਮਿੱਟੀ ਚ ਮਿਲਾ ਦਿੱਤੀ ਓਏ ਬਿੱਲੋ ਨੇ ਸਾਡਾ ਸਿਰ ਨੀਵਾਂ ਕਰ ਦਿੱਤਾ ਈ ਅੱਬਾ ਸਿਰ ਨੀਵਾਂ ਕਰ ਦਿੱਤਾ ਈ ਇਹ ਸਾਰੀਆਂ ਤੇਰੀਆਂ ਢਿੱਲਾਂ ਨੇ ਚਲੋ ਫਿਰ ਮੇਰੀਆਂ ਢਿੱਲਾਂ ਨੇ ਤੇ ਚੱਲ ਮੈਂ ਤੈਨੂੰ ਤਮਾਸ਼ਾ ਵਿਖਾਣਾ ਕਿੱਥੇ ਮੇਰੇ ਕੋਲ ਖਾਓ ਚੱਲ ਦੇਖ ਬਿੱਲੋ ਹੁਣ ਤਾਂ ਪਾਣੀ ਸਿਰ ਤੋਂ ਲੰਘ ਗਿਆ ਸਾਰਿਆਂ ਨੂੰ ਪਤਾ ਚੱਲ ਗਿਆ ਤੇ ਹੁਣ ਤਾਂ ਤੂੰ ਹਾਂ ਕਰ ਦੇ ਅੜੀਏ ਵੇਖ ਮਾਜੀ ਜੇ ਤੂੰ ਇਸ ਗੱਲ 'ਚ ਖੁਸ਼ ਹੈ ਤੇ ਮੇਰੇ ਵੱਲੋਂ ਹਾਂ ਠੀਕ ਹੈ ਆਪਣੇ ਮੁੰਡਿਆਂ ਨੂੰ ਸਿਰ ਤੇ ਆਪਣਾ ਤੁਹਾਨੂੰ ਰਿਸ਼ਤਾ ਦਿੰਨੇ ਆ ਤੁਸੀਂ ਸਾਡੇ ਕੋਲੋਂ ਰਿਸ਼ਤਾ ਲੈ ਲਓ ਤੇ ਨਾ ਕੁੜੀ ਨਾਲ ਲੈ ਕੇ ਜਾਓ ਤੇ ਬੰਦੇ ਨਾ ਮਰਾਓ ਇੱਥੇ ਠੀਕ ਹੈ ਚੋਰੀ ਤੇਰੇ ਫੈਸਲੇ ਤੇ ਸਾਨੂੰ ਠੀਕ ਹੈ ਕੱਲ ਤੁਸੀਂ ਬਰਾਤ ਲੈ ਕੇ ਆ ਜਾਓ ਤੇ ਆ ਕੇ ਰਿਸ਼ਤਾ ਲੈ ਜਾਓ ਸਾਡੇ ਕੋਲ ਉਹ ਠੀਕ ਹੈ ਮੁੰਡਿਓ ਸਾਨੂੰ ਕਬੂਲ ਹੈ ਠੀਕ ਹੈ ਬਾ ਚਲੋ ਫਿਰ ਪਿੱਤਰ ਭੈਣ ਨੂੰ ਵੀ ਲਾ ਚਲੋ ਚੌਧਰੀ ਇੱਕ ਗੱਲ ਮੇਰੀ ਗੱਲ ਖੋਲ ਕੇ ਸੁਣ ਲੈ ਚੌਧਰੀ ਸਿਕੰਦਰ ਜਿਹੜਾ ਸਿਰ 14 ਪਿੰਡਾਂ 'ਚ ਨਹੀਂ ਸੀ ਚੁੱਕਿਆ ਭਰਾ ਦੇ ਪਿਆਰ ਨੇ ਤੇ ਉਹਦੀ ਇੱਜ਼ਤ ਨੇ ਸਾਡੇ ਸਿਰ 'ਤੇ ਡਿੱਗੇ ਚੁਕਾ ਦਿੱਤੇ ਨੇ ਅਸੀਂ ਆਪਣੇ ਭਰਾ ਦੀ ਖੁਸ਼ੀਆਂ ਵਾਸਤੇ ਬਹੁਤ ਸਭ ਕੁਛ ਕਰ ਸਕਦੇ ਹਾਂ ਅੱਬਾ ਕੁਛ ਨਹੀਂ ਹੁੰਦਾ ਕੁਛ ਨਹੀਂ ਹੁੰਦਾ ਅੱਬਾ ਬਿੱਲੋ ਨਾਲ ਸ਼ਾਦੀ ਕਰਾ ਦੇ ਬਿੱਲੋ ਨਾਲ ਸ਼ਾਦੀ ਹੋ ਗਈ ਬਿੱਲੋ ਨਾਲ ਸ਼ਾਦੀ ਕਰਾ ਲਾਂਗੇ ਉਹਨੇ ਪੁੱਤਰਾ ਬਰਾਤ ਲੈ ਕੇ ਤੇ ਕੱਲ ਇਹਨਾਂ ਨੂੰ ਘਰ ਆ ਕੇ ਕੱਲ ਆ ਜਾਓ ਚਲੋ ਅਸਲਾਮ ਅਲੈਕੁਮ ਵੀਵਰਸ ਆਪ ਦੇਖ ਰਹੇ ਹੈ ਸਹਿਮਾ ਫੈਮਿਲੀ ਬਲੂ ਟੀਵੀ ਹਮ ਯਹਾਂ ਪਰ ਜਿੰਦਰੇ ਗਾਓ ਮੈਂ ਯਹਾਂ ਪਰ ਸਾਰੀ ਟੀਮ ਆਏ ਹੈ ਆਜ ਬੜਾ ਖੂਬਸੂਰਤ ਕਹਾਣੀ ਕੇ ਕਾਮ ਹੋ ਰਹਾ ਥਾ ਯਹਾਂ ਪਰ ਔਰ ਹਮ ਸਭ ਯਹਾਂ ਪਰ ਟੀਮ ਮੌਜੂਦ ਹੈ ਇਸ ਵਕਤ ਹਮਾਰੇ ਜਿਸ ਜਗ੍ਹਾ ਪਰ ਹਮਨੇ ਆਜ ਸ਼ੂਟ ਕੀਆ ਹੈ ਯੇ ਜਿੰਦਰੇ ਗਾਓ ਮੈਂ ਏਕ ਫਾਰਮ ਹਾਊਸ ਹੈ ਸਾਥ ਬਾਗ ਵੀ ਹੈ ਸਕਰੀਨ ਮੈਂ ਆਪਕੋ ਨਜ਼ਰ ਆਤੇ ਹੋਂਗੇ ਚੌਧਰੀ ਜਾਫਰ ਹੁਸੈਨ ਹੈ ਉਹਨੇ ਬੜਾ ਅੱਛਾ ਹਮਾਰੇ ਸਾਥ ਤਾਵਨ ਕੀਆ ਕਿ ਹਮ ਯਹਾਂ ਪਰ ਸ਼ੂਟ ਕਰ ਸਕੇ ਔਰ ਮੇਰੇ ਸਾਥ ਜਿਤਨੇ ਵੀ ਆਰਟਿਸਟ ਕਾਮ ਕਰ ਰਹੇ ਹੈ ਬੜੇ ਖੂਬਸੂਰਤੀ ਸੇ ਆਪਣੇ ਕਾਮ ਸੇ ਬੜੇ ਸੰਸੀਅਰ ਤਰੀਕੇ ਸੇ ਯੇ ਕਾਮ ਕਰ ਰਹੇ ਹੈ ਔਰ ਜੋ ਹਮਾਰੇ ਡਰਾਮੇ ਕੇ ਮੇਨ ਹੀਰੋ ਹੈ ਹਮਾਰੀ ਭਾਈ ਆਵਾਜ਼ ਸਾਹਿਬ ਹੈ ਔਰ ਉਨਕੇ ਸਾਥ ਉਨਕੀ ਮਿਸਿਜ਼ ਹੈ ਬਾਜੀ ਸਹਿਮਾ ਬਹੁਤ ਅੱਛਾ ਕਾਮ ਕਰ ਰਹੇ ਬਾਕੀ ਇਹ ਟੀਮ ਕੇ ਸਾਰੇ
अदाकार बड़े अच्छे हैं और मेरा नाम स्टार चीदा है। तो हम सब यहाँ पर यहाँ जब शूट करते हैं तो बिल्कुल ऐसे करते जैसे फैमिली काम करती है। तो इस चैनल को ज़्यादा से ज़्यादा आप शेयर करें, लाइक करें, ताकि अच्छी वीडियो आप तक अच्छे ड्रामे पहुँचा सकें। शुक्रिया। तो नाजरीन, मैं आपको बताना चाहता हूँ, ये स्टार साहब ने जो मैसेज दिया है आपको, उम्मीद करता हूँ आपको अच्छा लगा होगा। वाकई ये सही कह रहे हैं कि ये मैडम सहमा साहब हैं, इनके साथ ये सारी टीम है। मैं पूरी टीम का बहुत शुक्रगुजार हूँ जो दिल लगा के हमारे साथ काम करते हैं और हमारा साथ देते हैं। तो आप भी प्लीज़ हमारे चैनल देखें, सहमा फैमिली वी लोग 4133। हमें लाइक करें, सब्सक्राइब करें, शेयर करें। तो इसके साथ ही हम आपसे इजाज़त मांगते हैं, एक नई वीडियो के साथ हाजिर होंगे। पाकिस्तान जिंदाबाद। चल बस।